यूके यूरोप के पूरे संसार के जिस कोने के भी सिख चैनल वेख रही संगत मेरे नाल गुरफतेह सांझ करो जी। वाहिगुरु जी का खालसा वाहिगुरु जी की फतेह। सिख चैनल का हमेशा यही उद्देश हुंदा, यही साडा मोटिव है, यही साडा एम आ कि जिस कोने दे विच वी दुनिया का चाहे वह कोई भी कोना होवे, जिथे इंसानियत की भलाई वास्ते, इंसानियत की चंगाई वास्ते, जिथे कोई भी अजिहा कदम चुकया जाता, असी हमेशा उन्हां दे नाल मोढ़े नाल मोढ़ा ला के खड़े हुंदे आ। ते सिख चैनल चाहे जिवें कुदरती आफतां आउंदियां जां कोई भी अजिहा जिवें पिछले दिनों के दौरान नेपाल दे विच भूचाल आया सी, जां किते हड़ आए ने, जां उत्तराखंड दे विच भी काफ़ी ज़्यादा मानवता का इदां नुकसान होया सी, ते सिख चैनल एड दे जरिए हमेशा उस जगह पर पहुँच के उन्हां गरीबां दी जां उन्हां जो हालातों के गुजर रहे ने उन्हां दी हमेशा मदद लई असीं हर वेले खड़े हुंदे आं। सो इसे तरीके दे नाल एक बहुत वड्डा क्राइसिस आया ग्रीस दे विच। कहिंदे ने कि दूसरा विश्व युद्ध होया सी, जो दूसरी वर्ल्ड वार लगी सी, उस तो बाद सब तो वड्डा पूरे वर्ल्ड दे विच ये सब तो वड्डा क्राइसिस आ के उत्थे इन्नी वड्डी गिणती दे विच रिफ्यूजी पहुँच गए। सो उन्हां रिफ्यूजीज वास्ते इन्ने ज़्यादा कुछ हालात जिहड़े आ उह बहुत चंगे नहीं। सो उन्हां दे वास्ते जो साडियां बेसिक्स नीड्स जिहड़ियां रोज़मर्रा सानूं असीं जरूरतमंद जिहड़ा समान आ, सो वह पूरा नहीं हो रहा। सो बहुत ज़्यादा हालात उत्थे इस वेले बुरे ने। सो ये सिख चैनल एड दे जरिए अज दे इस शो दा साडा यही मकसद आ कि असी उन्हां गरीब मरजीवड़ियां वास्ते हैल्प करनी आ उन्हां वास्ते, क्योंकि हुण सर्दी आ रही है। सो सर्दी दे वास्ते उन्हां वास्ते कपड़े कंबल जां जो भी उन्हां दियां बेसिक्स नीड्स ने जिहड़ियां असी डेली यूज़ करदे आ उन्हां वास्ते असी अज दे इस शो दे विच साडे नाल इस वेले परमिंदर कौर जी एंड जैसमीन एंड तलविंदर सिंह जी साडे नाल अज दे इस शो दे विच बैठे ने। सो सब तो पहला मैं गुरफतेह सांझ करदा, वाहिगुरु जी का खालसा वाहिगुरु जी की फतेह जी। सो अज दे शो दे विच आप जी का स्वागत है जी सारिआं दा। ते जिवें परमिंदर कौर जी सिख चैनल एड दे जो ये कैंपेन शुरू किया इन्हां दे इंचार्ज ने, ते अज इन्हां दे नाल असी गलबात करनी है कि किस तरीके दे नाल असी उन्हां दी हैल्प कर सकदे हां। तरीका तो एक ही है कि सिर्फ तो सिर्फ जो इस वेले सिख संगतां सिख चैनल वेख रही ने आप जी की सपोर्ट के जरिए ही यह सारा कुछ संभव हो सकता। सो सब तो पहले मैं गल करदा परमिंदर कौर जी नाल। सो परमिंदर कौर जी जिवें एक काफ़ी वड्डा क्राइसिस आया ग्रीस के बहुत ज़्यादा उत्थे रिफ्यूजी इस वेले बैठे ने उन्हां दे कोल डेली यूजेस वास्ते कोई भी समान नहीं हैगा जिवें कंबल वगैरह जां हुण ठंड उतर रही है। सो तुसीं की कहना चाहोगे इस बारे? नहीं उत्थे बहुत ज़्यादा लोग आ 57,000 रेफ्यूजीज आ ਜਿਹੜੇ ਅਸਾਈਲਮ ਲਈ ਵੇਟ ਕਰਦੇ ਆ ਯੂਰਪ 'ਚ, ਉੱਥੇ ਕਿੰਨਾ ਚਿਰ ਹੋ ਗਿਆ ਬੈਠੇ ਆ ਬੱਚੇ ਐਲਡਰਲੀ 38,000 ਹਲੇ ਕੈਂਪ ਵਿੱਚ ਰਹਿੰਦੇ ਆ, ਫਿਰ ਉੱਥੇ ਖਾਣੇ ਦਾ ਬੰਦੋਬਸਤ ਵੀ ਚੰਗੀ ਤਰ੍ਹਾਂ ਹੈ ਨਹੀਂ, ਜਿੱਥੇ ਟੋਇਲਟ ਜਾਣਾ, ਠੰਡੀਆਂ 'ਚ ਜਿੱਦਾਂ ਕੰਬਲ ਚਾਹੀਦੇ ਆ, ਠੰਡੀਆਂ ਦੇ ਕੱਪੜੇ ਚਾਹੀਦੇ ਆ, ਅਸੀਂ ਇੱਦਾਂ ਹੀ ਅਪੀਲ ਕਰਦੇ ਹਾਂ ਲੋਕਾਂ ਨੂੰ। ਸਾਨੂੰ ਪੈਸੇ ਵੀ ਦੇ ਸਕਦੇ ਆ, ਨਹੀਂ ਤਾਂ ਜੇ ਡੋਨੇਸ਼ਨਸ ਕਰਨੇ ਬਲੈਂਕਿਟਸ ਦੇ ਕੱਪੜਿਆਂ ਦੇ, ਸਾਡੇ ਨੰਬਰ 'ਤੇ ਫੋਨ ਕਰਕੇ ਪੁੱਛਦੇ ਵੀ ਕਿੱਥੇ ਕਰ ਸਕਦੇ ਹਾਂ। ਔਰ ਉੱਥੇ ਹੁਣ ਜ਼ਿਆਦਾ ਠੰਡ ਆਉਣੀ ਆ, ਇਟਸ ਵਿੰਟਰ ਦੇ, ਫਿਰ ਜ਼ਿਆਦਾ ਠੰਡੀ ਪਈ ਆ ਗ੍ਰੀਸ ਵਿੱਚ, ਉੱਥੇ ਹੀਟਿੰਗ ਨਹੀਂ ਵੀ ਨਹੀਂ, ਹਾਂਜੀ ਹੀਟਿੰਗ ਵੀ ਨਹੀਂ ਹੈਗੀ ਉੱਥੇ, ਫਿਰ ਕੈਂਪ ਵਿੱਚ ਬਾਹਰ ਹੀ ਰਹਿੰਦੇ ਆ, ਜਦੋਂ ਮੀਂਹ ਪੈਂਦਾ ਠੰਡੀ ਪੈਂਦੀ ਆ, ਫਿਰ ਉਹਨਾਂ ਨੂੰ ਕੋਈ ਪ੍ਰੋਟੈਕਸ਼ਨ ਹੈ ਨਹੀਂ। ਸੋ ਬਿਲਕੁਲ ਜੀ, ਜਿਵੇਂ ਪਰਮਿੰਦਰ ਕੌਰ ਜੀ ਨੇ ਦੱਸਿਆ ਕਿ ਇਹ ਜੋ ਇਸ ਵੇਲੇ ਟੈਂਪਰੇਚਰ ਕਾਫੀ ਦਿਨ ਬ ਦਿਨ ਡਾਊਨ ਹੁੰਦਾ ਜਾ ਰਿਹਾ, ਜਿਵੇਂ ਇੱਥੇ ਵੀ ਇੰਡੀਆ 'ਚ ਵੀ ਹਰ ਜਗ੍ਹਾ, ਪਰ ਗ੍ਰੀਸ ਦੇ ਵਿੱਚ ਬਹੁਤ ਜ਼ਿਆਦਾ ਟੈਂਪਰੇਚਰ ਡਾਊਨ ਆ। ਸੋ ਉਹਨਾਂ ਵਾਸਤੇ ਅਸੀਂ ਜੋ ਡੇਲੀ ਯੂਜਸ ਸਮਾਨ ਜਾਂ ਖਾਣ ਪੀਣ ਦਾ ਸਮਾਨ, ਕਿਉਂਕਿ ਮਾਨਵਤਾ ਦੇ ਭਲੇ ਲਈ, ਕਹਿੰਦੇ ਕਿਸੇ ਦੇ ਜੋ ਕਿਸੇ ਦਾ ਅਸੀਂ ਭਲਾ ਕਰਨ ਵਾਸਤੇ ਤੁਰਦੇ ਹਾਂ ਨਾ, ਅਤੇ ਪਰਮਾਤਮਾ ਸਾਡੇ ਨਾਲ ਆਪ ਅੰਗ ਸੰਗ ਸਹਾਈ ਹੋ ਕੇ ਸਾਡੇ ਨਾਲ ਆਪ ਚੱਲ ਪੈਂਦੇ ਆ। ਸੋ ਜੈਸਮੀਨ, ਜਿਵੇਂ ਤੁਸੀਂ ਵੀ ਇਸ ਪ੍ਰੋਜੈਕਟ ਵਿੱਚ ਤੁਸੀਂ ਪਰਮਿੰਦਰ ਜੀ ਨਾਲ ਕੰਮ ਕਰ ਰਹੇ ਹੋ, ਸੋ ਤੁਸੀਂ ਕਿੱਦਾਂ ਦੀ ਸਪੋਰਟ ਕਰ ਰਹੇ ਹੋ ਜਾਂ ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ? We want to say to the Sangh is part of our service and is part of our duty to help all those in need. And there are people that are around the world that are currently suffering. Our main focus is on Greece at the minute, but obviously we want to reach out and help more of those in need. But at the moment, like Raminda said, there's 57,000 refugees in Greece that currently need our help, and this is where our main focus is lying. And we're a small team, we can't do it by ourselves. We need to reach out to the wider community and ask for their support and ask for their donations so that we can make a difference to these people's lives. ਜੀ ਬਿਲਕੁਲ, ਜਿਵੇਂ ਜੈਸਮੀਨ ਨੇ ਵੀ ਕਿਹਾ ਕਿ ਤੁਹਾਡਾ ਛੋਟਾ ਜਿਹਾ ਦਿੱਤਾ ਦਸਵੰਧ ਵੀ ਕਿਸੇ ਦੇ ਲਈ ਜ਼ਿੰਦਗੀ ਦਾ
ਜ਼ਿੰਦਗੀ ਦੇ ਸਕਦਾ, ਕਿਸੇ ਨੂੰ ਜੀਵਨ ਦੇ ਸਕਦਾ, ਕਿਉਂਕਿ ਉੱਥੇ ਇੰਨੇ ਜ਼ਿਆਦਾ ਹਾਲਾਤ ਬਹੁਤ ਜ਼ਿਆਦਾ ਬੁਰੇ ਨੇ। ਉਹ ਵਿਚਾਰੇ ਅਸਾਈਲਮ ਵਾਸਤੇ ਕਾਫੀ ਲੰਬੇ ਸਮੇਂ ਤੋਂ ਉੱਥੇ ਬੈਠੇ ਨੇ। ਸੋ ਉਹਨਾਂ ਵਾਸਤੇ ਅਸੀਂ ਜੋ ਡੇਲੀ ਯੂਜਸ ਦਾ ਸਮਾਨ ਭੇਜਣਾ, ਜੋ ਜੋ ਸਾਨੂੰ ਉਹਨਾਂ ਦੇ ਜਿਵੇਂ ਹੁਣ ਬਿਸਤਰੇ ਚਾਹੀਦੇ ਆ, ਜਾਂ ਬਿਕੋਜ਼ ਆਫ ਉਹ ਜਿਹੜੇ ਲਗਭਗ 38,000 ਦੇ ਕਰੀਬ ਬਾਹਰ ਕੈਂਪਾਂ ਦੇ ਵਿੱਚ ਹੀ ਰਹਿ ਰਹੇ ਆ, ਅਸਾਈਲਮ ਦੀ ਵੇਟ ਕਰ ਰਹੇ ਆ। ਸੋ ਗੌਰਮੈਂਟ ਵਾਸਤੇ, ਉੱਥੋਂ ਦੀ ਗ੍ਰੀਸ ਦੀ ਗੌਰਮੈਂਟ ਵਾਸਤੇ ਵੀ ਬਹੁਤ ਜ਼ਿਆਦਾ ਹਾਰਡ ਹੋ ਗਿਆ। ਸੋ ਇਸ ਸਾਰੇ ਪ੍ਰੋਜੈਕਟ ਦੇ ਬਾਰੇ ਗੱਲਬਾਤ ਕਰਨ ਵਾਸਤੇ ਤਲਵਿੰਦਰ ਸਿੰਘ ਵੀ ਅੱਜ ਸਾਡੇ ਨਾਲ ਬੈਠੇ ਨੇ। ਸਰ ਤਲਵਿੰਦਰ ਸਿੰਘ ਜੀ, ਜਿਵੇਂ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਸਿੱਖ ਚੈਨਲ ਨਾਲ ਜੁੜੇ ਹੋ, ਤੁਸੀਂ ਵੀ ਅਜਿਹੇ ਪ੍ਰੋਜੈਕਟ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ, ਹੈ ਨਾ, ਜਿਵੇਂ ਉੱਤਰਾਖੰਡ ਦਾ ਚੱਲਿਆ ਸੀ, ਫਿਰ ਨੇਪਾਲ ਦਾ ਚੱਲਿਆ, ਕਈ ਹੋਰ ਪ੍ਰੋਜੈਕਟ ਇੱਦਾਂ ਦੇ ਚੱਲੇ। ਸੋ ਕੀ ਕਹਿਣਾ ਚਾਹੋਗੇ ਤੁਸੀਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਿੱਖ ਚੈਨਲ ਏਡ ਜਿਵੇਂ ਆਪਾਂ ਸ਼ੁਰੂ ਕੀਤਾ ਸੀ ਸਿੱਖ ਚੈਨਲ ਵੱਲੋਂ, ਦਵਿੰਦਰ ਸਿੰਘ ਬਾਲ ਉਪਰਾਲੇ ਵੱਲੋਂ, ਅਤੇ ਜਿਵੇਂ ਆਪਾਂ ਚੰਗੋਲਾ 'ਚ ਅਤੇ ਹੋਰ ਨੇਪਾਲ 'ਚ ਸਾਡਾ ਸਿੱਖ ਚੈਨਲ ਏਡ ਚੱਲ ਰਿਹਾ, ਅਤੇ ਜਿਵੇਂ ਆਪਾਂ ਦੱਸਣਾ ਚਾਹਾਂਗੇ, ਸਾਡੀ ਟੀਮ ਗ੍ਰੀਸ 'ਚ ਡਾਕੂਮੈਂਟਰੀ ਬਣਾਉਣ ਗਈ ਸੀ, ਅਤੇ ਉੱਥੋਂ ਹੀ ਫਿਰ ਉਹਨਾਂ ਨੇ ਦੇਖਿਆ ਕਿ ਹਾਂ ਵੀ ਇੱਥੇ ਰਿਫਿਊਜੀ ਵੀ ਰਹਿ ਰਿਹਾ, ਫਿਰ ਉੱਧਰ ਗਏ ਅਤੇ ਉਹਨਾਂ ਨੂੰ ਉਹਨਾਂ ਨੇ ਪਹਿਲੇ ਉਹਦੀ ਗੱਲਬਾਤ ਸੁਣੀ, ਫਿਰ ਉਹਨਾਂ ਨੇ ਕੈਮਰੇ 'ਚ ਰਿਕਾਰਡ ਕੀਤਾ, ਫਿਰ ਸੰਗਤਾਂ ਨੂੰ ਅਸੀਂ ਦਿਖਾਇਆ। ਜਿਹੜੀ ਰਿਐਲਿਟੀ ਆ ਉਹ ਕਹਿੰਦੇ ਕਿ ਬਹੁਤ ਮਾੜੀ ਆ ਉੱਥੇ, ਨਾ ਉੱਥੇ ਕੋਈ ਕੰਬਲ ਆ ਉਹਨਾਂ ਕੋਲ, ਨਾ ਕੱਪੜੇ ਰਹਿਣ ਨੂੰ ਕੋਈ ਥਾਂ, ਜਿਹੜਾ ਪਾਣੀ ਵੀ ਆ ਉਹ ਵੀ ਬਹੁਤ ਮਹਿੰਗਾ ਉੱਥੇ, ਉਹਨਾਂ ਵਾਸਤੇ ਪੀਣ ਨੂੰ ਕੁਛ ਹੈ ਨਹੀਂ, ਅਤੇ ਕਾਫੀ ਪ੍ਰੋਬਲਮ ਫੇਸ ਕਰ ਰਹੇ ਆ। ਅਤੇ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ ਡੋਨੇਸ਼ਨ ਦਿਓ, ਉਹਨਾਂ ਨੂੰ ਕੰਬਲ ਦੀ ਲੋੜ ਹੈ, ਕੱਪੜਿਆਂ ਦੀ ਲੋੜ ਹੈ। ਸਿੱਖ ਚੈਨਲ ਤੁਸੀਂ ਫੋਨ ਕਰੋ, ਸਾਨੂੰ ਪੁੱਛੋ ਕਿੱਥੇ ਕਿੱਥੇ ਸੇਵਾ ਜਾਊਗੀ, ਅਸੀਂ ਤੁਹਾਨੂੰ ਦੱਸੂਗੇ, ਸਾਡੀ ਕੈਮਰਾਮੈਨ ਉੱਥੇ ਟੀਮ ਜਾਊਗੀ, ਦੱਸੂਗੀ ਕਿੰਨੇ ਕੰਬਲ ਜਾ ਰਹੇ ਆ, ਹੋਰ ਸਾਰੇ ਤੁਹਾਨੂੰ ਰਿਪੋਰਟ ਉੱਥੇ ਦਊਗੀ। ਜੀ ਬਿਲਕੁਲ। ਸੋ ਜਿਵੇਂ ਤਲਵਿੰਦਰ ਸਿੰਘ ਨੇ ਕਿਹਾ ਕਿ ਮਾਨਵਤਾ ਦੇ ਭਲੇ ਲਈ, ਜਿਵੇਂ ਸਰਦਾਰ ਦਵਿੰਦਰ ਸਿੰਘ ਬਲ ਜੀ ਨੇ ਇੱਕ ਸਿੱਖ ਚੈਨਲ ਏਡ ਦਾ ਇੱਕ ਨਵਾਂ ਇਹੋ ਜਿਹਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਜਿਸ ਦੇ ਜ਼ਰੀਏ ਜੋ ਸਿੱਖ ਏਡ ਸ਼ੁਰੂ ਕੀਤੀ ਹੈ, ਸੋ ਇਹਦੇ ਜ਼ਰੀਏ ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ, ਜਿੱਥੇ ਵੀ ਕਿਤੇ ਮਾਨਵਤਾ ਦੇ ਭਲੇ ਦੀ ਗੱਲ ਹੁੰਦੀ ਹੋਵੇ, ਜਿੱਥੇ ਕਿਤੇ ਕੋਈ ਇਨਸਾਨ ਮੁਸੀਬਤ ਵਿੱਚ ਫਸੇ ਹੋਣ, ਜਾਂ ਇੱਦਾਂ ਦੀ ਕੋਈ ਕੁਦਰਤੀ ਆਫਤ ਆ ਜਾਵੇ, ਸੋ ਹਮੇਸ਼ਾ ਅਸੀਂ ਉਹਨਾਂ ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰਨ ਦੀ ਟਰਾਈ ਕਰਦੇ ਹਾਂ, ਸਿਰਫ ਅਤੇ ਸਿਰਫ ਤੁਹਾਡੀ ਸਪੋਰਟ ਦੇ ਨਾਲ, ਕਿਉਂਕਿ ਜੇ ਸੰਗਤ ਸਪੋਰਟ ਕਰੇਗੀ, ਜੇਕਰ ਤੁਹਾਡਾ ਜਿਹੜਾ ਛੋਟਾ ਜਿਹਾ ਦਿੱਤਾ ਦਸਮੰਦ ਵੀ ਕਿਸੇ ਦੀ ਜੀਵਨ ਨੂੰ ਹੋਰ ਵਧਾ ਸਕਦਾ, ਕਿਉਂਕਿ ਉਸ ਕੈਂਪਾਂ ਦੇ ਵਿੱਚ ਸਾਡੀ ਟੀਮ ਨੇ ਜਾ ਕੇ ਦੇਖਿਆ ਕਿ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਅਤੇ ਔਰਤਾਂ ਵੀ ਨੇ ਉਸ ਕੈਂਪ ਦੇ ਵਿੱਚ, ਸੋ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਉੱਥੇ ਰਹਿਣਾ, ਇੰਨੀ ਠੰਡ ਦੇ ਵਿੱਚ, ਜਿਵੇਂ ਅਸੀਂ ਘਰਾਂ ਦੇ ਵਿੱਚ ਰਹਿੰਦੇ ਹਾਂ, ਹੀਟਾਂ ਦੱਬ ਕੇ ਚਲਾ ਦਿੰਦੇ ਹਾਂ ਕਿਉਂਕਿ ਸਾਨੂੰ ਠੰਡ ਲੱਗਦੀ, ਪਰ ਉਹ ਵਿਚਾਰੇ ਜਿਹੜੇ ਕੈਂਪਾਂ ਦੇ ਵਿੱਚ ਰਹਿ ਰਹੇ, ਬਾਹਰ ਟੈਂਟ ਛੋਟੇ ਛੋਟੇ ਟੈਂਟ ਲੱਗੇ ਆ, ਕੋਈ ਉਹਨਾਂ ਦੇ ਕੋਲ ਫੈਸਿਲਿਟੀ ਨਹੀਂ ਹੈਗੀਆਂ, ਕੋਈ ਕੁਛ ਨਹੀਂ। ਸੋ ਗੁਰਬਾਣੀ ਦੇ ਵਿੱਚ ਵੀ ਉਹਨਾਂ ਗੁਰੂ ਮਹਾਰਾਜ ਜੀ ਨੇ ਵੀ ਕਿਹਾ ਕਿ ਮਾਨਵਤਾ ਦਾ ਭਲਾ ਕਰਨਾ ਚਾਹੀਦਾ, ਮਾਨਵਤਾ ਜਦੋਂ ਅਸੀਂ ਭਲਾ ਕਰਨ ਨਿਕਲਦੇ ਹਾਂ, ਸਾਡੇ ਉਹਦੇ ਉੱਥੇ ਕੋਈ ਧਰਮ ਨਹੀਂ ਆਉਂਦਾ, ਚਾਹੇ ਕੋਈ ਵੀ ਧਰਮ ਨਾਲ ਰਿਲੇਟਡ ਹੋਣ, ਪਰ ਸਾਨੂੰ ਹਮੇਸ਼ਾ ਇਨਸਾਨੀਅਤ ਦੀ ਹੈਲਪ ਕਰਨੀ ਚਾਹੀਦੀ ਆ, ਹਿਊਮੈਨਿਟੀ ਦੀ ਹੈਲਪ ਕਰਨੀ ਚਾਹੀਦੀ ਆ। ਸੋ ਪਰਮਿੰਦਰ ਜੀ, ਜਿਵੇਂ ਗੁਰਬਾਣੀ ਦੇ ਆਧਾਰ 'ਤੇ ਵੀ ਜੇ ਅਸੀਂ ਚੱਲੀਏ, ਅਸੀਂ ਸਿੱਖ ਚੈਨਲ ਏਡ ਵੱਲੋਂ, ਕਿ ਸਾਨੂੰ ਹਮੇਸ਼ਾ ਹਿਊਮੈਨਿਟੀ, ਜਿੱਥੇ ਕਿਤੇ ਹਿਊਮੈਨਿਟੀ ਨਾਲ ਧੱਕਾ ਹੁੰਦਾ ਜਾਂ ਕਿਤੇ ਮੁਸੀਬਤ ਵਿੱਚ ਕੋਈ ਫਸਿਆ, ਸੋ ਉਹਦੇ ਹੈਲਪ ਕਰਨੀ ਚਾਹੀਦੀ ਆ, ਤਾਂ ਕੀ ਕਹਿਣਾ ਚਾਹੋਗੇ ਤੁਸੀਂ? ਹਾਂਜੀ, ਫਿਰ ਸਿੱਖੀ ਇੱਦਾਂ ਹੀ ਸਿਖਾਉਂਦਾ ਸਾਨੂੰ ਸਾਰਿਆਂ ਨੂੰ ਹੈਲਪ ਕਰਨਾ, ਜਦੋਂ ਤੁਸੀਂ ਕਿਹਾ ਆ ਜੀ, ਸੇਵਾ ਕਰਨੀ ਚਾਹੀਦੀ ਆ ਜੇ ਤੁਸੀਂ ਕਰ ਸਕਦੇ ਆ, ਜਿਹੜੇ ਯੂ ਨੋ ਸਿੱਖ ਪੀਪਲ ਵੀ ਹੋਰ ਕਮਿਊਨਿਟੀਆਂ ਨੂੰ ਵੀ ਹੈਲਪ ਕਰਨੀ ਚਾਹੀਦੀ ਆ, ਜੇ ਤੁਹਾਡੇ ਪਾਵਰ ਵਿੱਚ ਆ ਤੁਸੀਂ ਕੁਛ ਕਰ ਸਕਦੇ ਆ, ਪੈਸੇ ਹੋਵੇ, ਤੁਹਾਡੀ ਫਿਜ਼ੀਕਲ ਹੈਲਪ ਕਰਨੀ ਹੋਈ, ਤੁਸੀਂ ਸੇਵਾ ਕਰਨੀ ਹੋਈ, ਜਿਹੜਾ ਕੁਛ ਤੁਸੀਂ ਕਰ ਸਕਦੇ ਆ ਅਸੀਂ ਇੱਦਾਂ ਕਹਿੰਦੇ ਆ ਤੁਸੀਂ ਕਰੋ, ਫਿਰ ਸਿੱਖੀ ਇੱਦਾਂ ਹੀ ਸਾਨੂੰ ਸਿਖਾਉਂਦੀ ਆ। ਸੋ ਇਸ ਵੇਲੇ ਹਜ਼ਾਰਾਂ ਲੱਖਾਂ ਸੰਗਤਾਂ ਸਿੱਖ ਚੈਨਲ ਵੇਖ ਰਹੀਆਂ ਨੇ, ਜੋ ਚਾਹੇ ਉਹ ਕਿਸੇ ਵੀ ਕੋਨੇ 'ਚ ਨੇ, ਉਹ ਕਿਸੇ ਵੀ ਤਰੀਕੇ ਦੀ ਜੇਕਰ ਤੁਸੀਂ ਹੈਲਪ ਕਰਨਾ ਚਾਹੁੰਦੇ ਹੋ, ਜੇਕਰ ਤੁਸੀਂ ਆਪ ਖੁਦ ਜਾ ਕੇ ਗ੍ਰੀਸ ਜਾ ਕੇ, ਕਿਉਂਕਿ ਜੇਕਰ ਮੈਂ ਯੂਕੇ ਦੀਆਂ ਸੰਗਤਾਂ ਨੂੰ ਕਹਾਂ ਜਾਂ ਯੂਰਪ ਦੀਆਂ ਸੰਗਤਾਂ, ਜੇਕਰ ਆਪ ਖੁਦ ਜਾ ਕੇ ਉੱਥੇ, ਚਾਹੇ ਉਹ ਕਿਸੇ ਵੀ ਤਰੀਕੇ ਦੀ ਹੈਲਪ ਆ, ਜਾਂ ਕੱਪੜਿਆਂ ਦੇ ਲੈ ਲਓ, ਜਾਂ ਪੈਸੇ ਦੀ ਲੈ ਲਓ, ਜਾਂ ਕੋਈ ਹੋਰ ਸਾਡਾ ਡੇਲੀ ਅਸੀਂ ਜਿਹੜਾ ਯੂਜ਼ ਕਰਦੇ ਹਾਂ ਸਮਾਨ, ਉਹਨਾਂ ਵਾਸਤੇ ਜੇ ਕੋਈ ਹੈਲਪ ਕਰਨੀ ਚਾਹੁੰਦੇ ਆ, ਤਾਂ ਤੁਸੀਂ ਜ਼ਰੂਰ ਉੱਥੇ ਜਾ ਕੇ ਉਹਨਾਂ ਕੈਂਪਾਂ ਦੇ ਵਿੱਚ ਖੁਦ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ, ਕਿਉਂਕਿ ਹੁਣ ਬਾਰਿਸ਼ ਦਾ ਵੀ ਟਾਈਮ ਆ ਗਿਆ, ਡੇਲੀ ਬਾਰਿਸ਼ ਹੁੰਦੀ ਹੈ, ਡੇਲੀ ਇੰਨੀ ਠੰਡ ਜ਼ਿਆਦਾ ਪੈ ਰਹੀ ਹੈ। ਸੋ ਮੈਂ ਤਾਂ ਇਹੀ ਅਪੀਲ ਹੈ ਸਾਰੀਆਂ ਸੰਗਤਾਂ ਨੂੰ ਕਿ ਸਿੱਖ ਚੈਨਲ ਏਡ ਦੇ ਜ਼ਰੀਏ ਜੇਕਰ ਤੁਸੀਂ ਕੋਈ ਹੈਲਪ ਕਰਨਾ ਚਾਹੁੰਦੇ ਹੋ, ਤਾਂ ਸਾਡੇ ਸਟੂਡੀਓ ਦੇ ਨੰਬਰ 0121-380-1050 'ਤੇ ਜ਼ਰੂਰ ਕਾਲ ਕਰੋ। ਸੋ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਉੱਥੋਂ ਦੀ, ਸੋ ਤੁਸੀਂ ਹੈਲਪ ਲੈ ਸਕਦੇ ਹੋ, ਕਿ ਤੁਸੀਂ ਸਿੱਖ ਚੈਨਲ ਏਡ ਦੀ ਜਿਹੜੀ ਤੁਹਾਡੀ ਆਪਣੀ ਡਿਟੇਲ ਆ, ਤੁਸੀਂ ਸੰਗਤਾਂ ਨਾਲ ਸ਼ੇਅਰ ਕਰਨੀ ਚਾਹੋਗੇ?
ਹਾਂਜੀ ਸਾਡੀ ਸਟੂਡੀਓ ਤੇ ਫੋਨ ਕਰ ਸਕਦੇ ਆ ਜੇ ਤੁਸੀਂ ਅਕਾਊਂਟ ਡੀਟੇਲਸ ਇਦਾਂ ਕੁਝ ਲੈਣਾ ਹੋਇਆ ਸਾਡਾ ਵੈਬਸਾਈਟ ਵੀ ਹੁਣ ਕੱਲ ਲਾਈਵ ਜਾਊਗਾ ਸੋ ਤੁਸੀਂ ਇਨਫੋਰਮੇਸ਼ਨ ਦੇਖ ਸਕਦੇ ਆ ਜੀ ਅਸੀਂ ਕਾਰਡ ਵੀ ਭੇਜੇ ਸੀ ਸਾਰਿਆਂ ਨੂੰ ਸੰਗਤ ਨੂੰ ਡਾਇਰੈਕਟ ਡੈਬਿਟ ਫੋਰਮ ਵਿੱਚ ਪਾਈ ਹੋਈ ਜੇ ਤੁਸੀਂ ਕੰਪਲੀਟ ਕਰ ਸਕਦੇ ਆ ਤੁਸੀਂ ਕੁਝ ਦੇ ਸਕਦੇ ਆ ਫਿਰ ਪ੍ਰੀਪੇਡ ਐਨਵਲਪ ਵੀ ਹੈਗਾ ਜੀ ਕੋਈ ਪੈਸੇ ਨਹੀਂ ਲੱਗੂਗੇ ਤੁਸੀਂ ਕੱਲੇ ਆਪਣੇ ਡੀਟੇਲਸ ਦੇਣੇ ਆ ਐਨਵਲਪ ਪਾ ਕੇ ਸਾਨੂੰ ਭੇਜ ਦਿਓ ਨਾਲੇ ਫੀਡਬੈਕ ਫੋਰਮ ਵੀ ਹੈਗੀ ਸੀ ਨਾਲ ਸਿੱਖ ਚੈਨਲ ਲਈ ਜੇ ਤੁਸੀਂ ਕੁਝ ਕਮੈਂਟਸ ਪਾਉਣੇ ਆ ਜੀ ਸੋ ਤਲਵਿੰਦਰ ਸਿੰਘ ਜੀ ਤੁਸੀਂ ਕੁਛ ਕਹਿਣਾ ਚਾਹੋਗੇ ਕਿਉਂਕਿ ਸਾਡੀ ਟੀਮ ਦੁਬਾਰਾ ਫਿਰ ਉੱਥੇ ਜਾ ਰਹੀ ਹੈ ਸੋ ਕਦੋਂ ਸਾਡੀ ਇਹ ਟੀਮ ਦੁਬਾਰਾ ਫਿਰ ਜਾਊਗੀ ਸਮਾਨ ਜਿੰਨਾ ਵੀ ਜੇਕਰ ਸੰਗਤਾਂ ਤੋਂ ਇਨਫੋਰਮੇਸ਼ਨ ਜੇ ਸੰਗਤਾਂ ਕਈ ਵਾਰ ਇਨਫੋਰਮੇਸ਼ਨ ਚਾਹੁੰਦੇ ਹਾਂ ਕਿ ਅਸੀਂ ਸਮਾਨ ਕੱਪੜੇ ਦੇ ਰੂਪ ਵਿੱਚ ਇੱਥੇ ਭੇਜ ਦਿੰਦੇ ਹਾਂ ਜਾਂ ਥੋੜ੍ਹਾ ਜਿਹਾ ਇਹਦੇ ਬਾਰੇ ਦੱਸਣਾ ਚਾਹੋਗੇ ਸੰਗਤਾਂ ਨੂੰ ਹਾਂਜੀ ਜਿਵੇਂ ਆਪਾਂ ਸਾਰੀ ਸਿੱਖ ਸੰਗਤ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਮਨਾ ਕੇ ਹਟੀ ਆ ਅਤੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਨਾਮ ਜਪੋ ਜੀ ਕਿਰਤ ਕਰੋ ਅਤੇ ਮਨ ਛਕੋ ਹੈ ਨਾ ਅਤੇ ਮੈਂ ਸਾਰੀ ਸੰਗਤਾਂ ਨੂੰ ਕਹਿਣਾ ਸਿੱਖ ਚੈਨਲ 6-7 ਸਾਲ ਹੋ ਗਏ ਚੱਲਦੇ ਨੂੰ ਅਤੇ ਸੰਗਤ ਦੇ ਸਪੋਰਟ ਨਾਲ ਚੱਲਦਾ ਅਤੇ ਸਿੱਖ ਚੈਨਲ 8 ਜੋ ਆਪਾਂ ਸ਼ੁਰੂ ਕੀਤਾ ਉਹ ਵੀ ਸੰਗਤ ਦੇ ਸਪੋਰਟ ਨਾਲ ਹੀ ਚੱਲਣਾ ਅਤੇ ਆਪਾਂ ਵੱਧ ਤੋਂ ਵੱਧ ਜਿਹੜੀ ਆਪਾਂ ਕਹਾਂਗੇ ਸਭ ਤੋਂ ਪਹਿਲਾਂ ਗਰੀਬ ਵਾਸਤੇ ਸਾਨੂੰ ਕੰਬਲ ਚਾਹੀਦੇ ਆ ਜਿਹੜੇ ਉੱਥੇ ਵਿਚਾਰੇ ਬੱਚੇ ਬਜ਼ੁਰਗ ਅਤੇ ਮਾਵਾਂ ਉੱਥੇ ਬੈਠੇ ਆ ਉੱਥੇ ਵੇਟ ਕਰਦੇ ਕੋਈ ਸਾਨੂੰ ਹੈਲਪ ਕਰਨ ਆਏ ਉੱਥੇ ਜਦ ਆਪਾਂ ਸਾਰੀ ਟੀਮ ਗਈ ਸੀ ਉਹ ਖੁਦ ਪਾਵਕ ਹੋ ਗਏ ਜਗਤਾਰ ਸਿੰਘ ਨਿੱਜਰ ਜੀ ਜੀ ਆਪਣੇ ਪ੍ਰੈਜੈਂਟਰ ਸੀ ਚੱਲਦੇ ਉਹ ਵੀ ਉੱਥੇ ਜਾ ਕੇ ਪਾਵਕ ਹੋ ਗਏ ਕਿ ਉਹਨਾਂ ਨੂੰ ਦਰਦ ਲੱਗਾ ਕਿ ਹਾਂ ਬਈ ਉੱਥੇ ਕੋਈ ਇਹਨਾਂ ਨੂੰ ਲੋੜ ਆ ਅਤੇ ਤਾਂ ਕਰਕੇ ਫਿਰ ਅਸੀਂ ਤਾਂ ਹੀ ਤੁਹਾਡੇ ਮੂਹਰੇ ਬੈਠੇ ਹਾਂ ਕਿ ਹਾਂ ਬਈ ਸਾਨੂੰ ਦੱਸੋ ਅਤੇ ਆਪਾਂ ਕਿਸ ਤਰ੍ਹਾਂ ਉਹਨਾਂ ਨੂੰ ਹੈਲਪ ਕਰ ਸਕਦੇ ਤਾਂ ਹੀ ਸਿੱਖ ਚੈਨਲ ਦੀ ਏਡ ਟੀਮ ਹੁਣ ਕੰਬਲ ਅਤੇ ਜ਼ਰੂਰਤ ਸਮਾਨ ਪਾਣੀ ਹੋ ਗਿਆ ਕੱਪੜੇ ਹੋ ਗਏ ਹੋਰ ਬੱਚਿਆਂ ਦੀ ਸਮਾਨ ਜਿਹੜੇ ਵੀ ਹੈ ਉਹ ਆਪਾਂ ਭੇਜਾਂਗੇ ਵੱਧ ਤੋਂ ਵੱਧ ਆਪਾਂ ਸਾਡੀ ਕੋਸ਼ਿਸ਼ ਆ ਵੱਧ ਤੋਂ ਵੱਧ ਜਿਹਨਾਂ ਨੂੰ ਛੇਤੀ ਛੇਤੀ ਆਪਾਂ ਭੇਜ ਸਕੀਏ ਅਤੇ ਉਹਨਾਂ ਦੀ ਹੈਲਪ ਫਟਾਫਟ ਕਰ ਸਕੀਏ ਜੀ ਬਿਲਕੁਲ ਜੀ ਕਿਉਂਕਿ ਸਮਾਂ ਸਾਡੇ ਕੋਲ ਵੀ ਓਨਾ ਕੁ ਕਿਉਂਕਿ ਹੁਣ ਇੰਨੀ ਜ਼ਿਆਦਾ ਵਿੰਟਰਸ ਆ ਗਈਆਂ ਨੇ ਇੰਨੀ ਜ਼ਿਆਦਾ ਠੰਡ ਹੋ ਰਹੀ ਹੈ ਸੋ ਬੱਚੇ ਕਈ ਔਰਤਾਂ ਵਿਚਾਰੀਆਂ ਜਿਨ੍ਹਾਂ ਦੇਸ਼ਾਂ ਦੇ ਵਿੱਚ ਜਿਵੇਂ ਕਾਫੀ ਜ਼ਿਆਦਾ ਪਿਛਲੇ ਦਿਨਾਂ ਦੇ ਦੌਰਾਨ ਪਿਛਲੇ ਸਮੇਂ ਦੌਰਾਨ ਜੋ ਕਹਿ ਸਕਦੇ ਹਾਂ ਜੰਗ ਵਾਲਾ ਮਾਹੌਲ ਸੀ ਵਾਰ ਵਾਲਾ ਮਾਹੌਲ ਸੀ ਉੱਥੇ ਵਿਚਾਰੇ ਕਈ ਲੋਕ ਮਾਰੇ ਗਏ ਕਈ ਜਿਹੜੀਆਂ ਲੇਡੀਜ਼ ਆ ਜਾਂ ਵੁਮੈਨਸ ਆ ਜਿਹੜੀਆਂ ਵੀ ਹਸਬੈਂਡ ਤੋਂ ਬਿਨਾਂ ਵਿਚਾਰੇ ਉਹਨਾਂ ਦੇ ਘਰ ਵਾਲੇ ਘਰ ਦੇ ਜੀ ਮਾਰੇ ਗਏ ਪਰਿਵਾਰ ਪੂਰਾ ਮਾਰਿਆ ਗਿਆ ਉਹ ਇਕੱਲੀਆਂ ਔਰਤਾਂ ਰਹਿ ਗਈਆਂ ਸੋ ਉਹਨਾਂ ਦਾ ਇਨਕਮ ਸੋਰਸ ਵੀ ਕੋਈ ਨਹੀਂ ਉੱਥੇ ਸੋ ਉਹਨਾਂ ਵਾਸਤੇ ਜੋ ਇਹ ਅਸੀਂ ਮਾਨਵਤਾ ਦੇ ਭਰੇ ਲਈ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਥੋੜ੍ਹਾ ਥੋੜ੍ਹਾ ਕੀਤਿਆਂ ਜੀ ਜਿਵੇਂ ਅਸੀਂ ਡੇਲੀ 3 ਟਾਈਮ ਜੇ ਰੋਟੀ ਖਾਂਦੇ ਹਾਂ ਅਤੇ ਜੇ 1 ਟਾਈਮ ਅਸੀਂ ਰੋਟੀ ਨਾ ਖਾਵਾਂਗੇ ਤਾਂ ਸਾਡਾ ਗੁਜ਼ਾਰਾ ਹੋ ਸਕਦਾ ਪਰ ਉਹ ਲੋਕ ਉਹਨਾਂ ਵਾਸਤੇ ਅਸੀਂ ਸਿਰਫ 1 ਟਾਈਮ ਦੀ ਅਸੀਂ ਰੋਟੀ ਜਾਂ 1 ਟਾਈਮ ਦਾ ਜਾਂ ਅਸੀਂ ਉਹਨਾਂ ਵਾਸਤੇ ਬਿਸਤਰੇ ਕਹਿ ਸਕਦੇ ਹਾਂ ਕਿਉਂਕਿ ਅਸੀਂ ਹਮੇਸ਼ਾ ਆਪਣੀ ਫੈਸਿਲਿਟੀਜ਼ ਵਾਸਤੇ ਆਪਣੇ ਵਾਸਤੇ ਬਹੁਤ ਕੁਛ ਕਰਦੇ ਹਾਂ ਮਜ਼ਾ ਤਾਂ ਆਉਂਦਾ ਜੇਕਰ ਅਸੀਂ ਕਿਸੇ ਦੇ ਭਲੇ ਵਾਸਤੇ ਅਸੀਂ 2 ਕਦਮ ਚੱਕੀਏ ਅਤੇ ਪਰਮਾਤਮਾ ਉਹਨੂੰ ਡਬਲ ਕਰਕੇ ਦਿੰਦਾ ਹਮੇਸ਼ਾ ਸੋ ਹਮੇਸ਼ਾ ਸਿੱਖ ਚੈਨਲ ਦੇ ਥਰੂ ਅਸੀਂ ਮੈਂ ਇਹੀ ਬੇਨਤੀ ਕਰਦਾ ਕਿ ਤੁਸੀਂ ਜੇਕਰ ਕੋਈ ਵੀ ਇਨਫੋਰਮੇਸ਼ਨ ਲੈਣੀ ਆ ਇਸ ਕੈਂਪਾਂ ਵਾਸਤੇ ਇਸ ਮਾਨਵਤਾ ਦੇ ਭਲੇ ਵਾਸਤੇ ਅਤੇ ਤੁਸੀਂ ਸਿੱਖ ਚੈਨਲ ਦੇ ਨੰਬਰ 'ਤੇ ਤੁਸੀਂ ਕਾਲ ਕਰੋ ਸਾਡੇ ਨਾਲ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਲੈਣੀ ਤੁਸੀਂ ਸਿੱਖ ਚੈਨਲ 'ਤੇ ਕੰਟੈਕਟ ਕਰ ਸਕਦੇ ਹੋ ਸੋ ਪਰਮਿੰਦਰ ਜੀ ਹੋਰ ਤੁਸੀਂ ਡਾਇਰੈਕਟ ਡੈਬਿਟ ਬਾਰੇ ਤੁਸੀਂ ਕੁਛ ਕਹਿਣਾ ਚਾਹੋਗੇ ਜੋ ਸ਼ੁਰੂ ਕਰਨਾ ਇਹਨਾਂ ਨਹੀਂ ਹਾਂਜੀ ਅਸੀਂ ਜਿਹੜੇ ਅਸੀਂ ਫੋਰਮ ਭੇਜੇ ਸੀ ਪੋਸਟ ਵਿੱਚ ਅਸੀਂ ਇੱਦਾਂ ਹੀ ਕਹਿੰਦੇ ਸੰਗਤ ਨੂੰ ਤੁਸੀਂ ਸਾਨੂੰ ਵਾਪਸ ਭੇਜ ਦਿਓ ਜਿਹੜੀ ਪ੍ਰੀਪੇਡ ਐਨਵਲਪ ਮੈਂ ਕਿਹਾ ਸੀ ਆਲਰੇਡੀ ਜੀ ਜੀ ਥੋੜ੍ਹੇ 2 ਮਿੰਟ ਹੀ ਲੱਗੂਗੇ ਤੁਹਾਡੀ ਡੀਟੇਲਸ ਪਾਉਣ ਨੂੰ ਨਾਮ ਐਡਰੈਸ ਤੁਹਾਡੇ ਬੈਂਕ ਡੀਟੇਲਸ ਐਨਵਲਪ ਪਾ ਕੇ ਭੇਜ ਦਿਓ ਅਸੀਂ ਸੈਟਅਪ ਕਰ ਲਉਂਗੇ ਜੇ ਕੋਈ ਕੁਐਸਚਨਸ ਹੈਗੇ ਸਾਨੂੰ ਫੋਨ ਕਰ ਲਓ ਨੰਬਰ ਹੈਗਾ ਸਕਰੀਨ 'ਤੇ ਅਸੀਂ ਆਨਸਰ ਕਰ ਸਕਦੇ ਤੁਹਾਡੇ ਲਈ ਜੇ ਤੁਸੀਂ ਕੋਈ ਪ੍ਰੋਜੈਕਟ ਨੂੰ ਪੈਸੇ ਦੇਣੇ ਸਪੈਸੀਫਿਕ ਪ੍ਰੋਜੈਕਟ ਨੂੰ ਦੇਣੇ ਆ ਫੋਨ ਕਰ ਸਕਦੇ ਹਾਂ ਸਾਨੂੰ ਦੱਸ ਦਿਓ ਅਸੀਂ ਉਹੀ ਪ੍ਰੋਜੈਕਟ ਨੂੰ ਪੈਸੇ ਦਿਓਗੇ ਜਿੱਦਾਂ ਗ੍ਰੀਸ ਤੁਸੀਂ ਦੇਣੇ ਹੋਏ ਅਸੀਂ ਇੱਦਾਂ ਵੀ ਕਰ ਸਕਦੇ ਹਾਂ ਜੀ ਸੋ ਜੈਸਮੀਨ ਜਿਵੇਂ ਤੁਸੀਂ ਵੀ ਯੂਨੀਵਰਸਿਟੀ ਪੜ੍ਹਦੇ ਆ ਤੁਸੀਂ ਕਿਉਂਕਿ ਕਾਫੀ ਜ਼ਿਆਦਾ ਬੱਚੇ ਵੋਲੰਟੀਅਰ ਕੰਮ ਕਰਦੇ ਆ ਉੱਥੇ ਜਿੰਨੇ ਵੀ ਕਿਸੇ ਜਿਵੇਂ ਏਡ ਵਾਸਤੇ ਜਾਂ ਬਾਹਰ ਜਿਹੜੇ ਹੋਮਲੈਸ ਪੀਪਲ ਆ ਉਹਨਾਂ ਵਾਸਤੇ ਵੀ ਕੰਮ ਕਰਦੇ ਆ ਕੋਈ ਮੈਸੇਜ ਦੇਣਾ ਚਾਹੋਗੇ ਇਸ ਵੇਲੇ ਜਿੰਨੇ ਵੀ ਤੁਹਾਨੂੰ ਪੂਰੇ ਵਰਲਡ ਵਿੱਚ ਸਾਰੀਆਂ ਸੰਗਤਾਂ ਵੇਖ ਰਹੀਆਂ any message yes so Sikh Channel 8 is starting to recruit volunteers now and we are in need for volunteers because we understand that a lot of the time sometimes watching it on a screen or just sending in donations isn't enough to make an impact the kind of impact that we want to spread around so when volunteers come to the scene they directly engage and they have experiences I have my own volunteering experiences I
did a human rights internship in Cape Town, mm-hmm. and I had first-hand experience, and that really changed my perceptions. And we want to encourage more people to do the same thing. We want to encourage more people to come with us, to volunteer, to get on site, and to see for themselves exactly what's happening, but also that the impact that they're making, so that they know that the efforts that we're trying to put out there aren't in vain, and they're actually making a difference, and they can see that firsthand, take something away with them, and then equally spread that alongside us to everybody else who can then also take something from it and engage in the same process. Yeah, thank you so much, Jasmine. Sanu join karan waste Sikh channel 8 nu join karan waste ese tarike de naal main benti karna chahunga jive Jasmine ne dassya ke jekar koi vi volunteer kam karna chahunda Sikh channel 8 de waste unna gareeban waste te tusi sanu join kar sakde ho. So Talvinder ji koi message dena chahoge sangtan nu? Haan ji Gurvinder ji, message mera ehi hai ki main kahanga ki ਇੱਕ ਇੱਕ ਪਰਿਵਾਰ ਵੱਲੋਂ ਅਗਰ ਇੱਕ ਇੱਕ ਅੰਬਲ ਵੀ ਆ ਜਾਏ ਜੀ ਤਾਂ ਵੀ ਬਹੁਤ ਵੱਡੀ ਹੈਲਪ ਆ ਬਹੁਤ ਵੱਡੀ ਹਨਾ ਜੀ ਜੀ ਤੇ ਮੈਂ ਸਭ ਤੋਂ ਮੈਸੇਜ ਇਹੀ ਕਹਿਣਾ ਚਾਹਾਂ ਕਿ ਜ਼ਰੂਰੀ ਨਹੀਂ ਕੰਬਲ ਤੁਹਾਡੇ ਆਪਣੇ ਜਿਹੜੇ ਪੁਰਾਣੇ ਕੱਪੜੇ ਪਏ ਹੁੰਦੇ ਆਪਾਂ ਨਹੀਂ ਪਾਉਂਦੇ ਹਨਾ ਗਰਮ ਕੱਪੜੇ ਉਹ ਤੁਸੀਂ ਭੇਜ ਸਕਦੇ ਆ ਹੋਰ ਤੁਸੀਂ ਮਾਇਆ ਕਰ ਸਕਦੇ ਆ ਹੋਰ ਜਿਵੇਂ ਜੈਸਮਿਨ ਨੇ ਦੱਸਿਆ ਆ ਉਹਨੇ ਦੱਸਿਆ ਕਿ ਆਪਾਂ ਵੋਲੰਟੀਅਰ ਸਾਨੂੰ ਚਾਹੀਦੇ ਆ ਹੁਣ ਹਨਾ ਤੇ ਵੋਲੰਟੀਅਰ ਸਾਨੂੰ ਹੈਲਪ ਕਰੋ ਕਿਸੇ ਦੀ ਤਰ੍ਹਾਂ ਦੀ ਹੈਲਪ ਹੋਵੇ ਤੁਸੀਂ ਸਿੱਖ ਚੈਨਲ ਦੀ ਐਡ ਕਰ ਸਕਦੇ ਆ ਜੀ ਬਿਲਕੁਲ ਜੀ ਬਹੁਤ ਥੈਂਕ ਯੂ ਤੁਹਾਡਾ ਮੇਰੇ ਨਾਲ ਇਹ ਸ਼ੋ ਜੁਆਇਨ ਕਰਨ ਵਾਸਤੇ ਤੇ ਜੋ ਅੱਜ ਦੀ ਤੁਸੀਂ ਇਨਫੋਰਮੇਸ਼ਨ ਸਾਰੀ ਸੰਗਤਾਂ ਦੇ ਨਾਲ ਸ਼ੇਅਰ ਕੀਤੀ ਹੈ ਸੋ ਮੈਂ ਸ਼ੋ ਦੇ ਅਖੀਰ ਦੇ ਵਿੱਚ ਇਹੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੇਕਰ ਤੁਸੀਂ ਜਿਵੇਂ ਤਲਵਿੰਦਰ ਜੀ ਨੇ ਵੀ ਦੱਸਿਆ ਕਿ ਇਹ ਜ਼ਰੂਰੀ ਨਹੀਂ ਕਿ ਅਸੀਂ ਨਵੇਂ ਕੱਪੜੇ ਲੈ ਕੇ ਦੇਣੇ ਜਿਹੜੇ ਥੋੜ੍ਹੇ ਜਿਹੇ ਪਾਉਣ ਲਾਇਕ ਕੱਪੜੇ ਜ਼ਰੂਰ ਹੋਣ ਤੁਸੀਂ ਜੇਕਰ ਤੁਸੀਂ ਆਪਣੇ ਯੂਜ਼ ਕੀਤੇ ਕੱਪੜੇ ਵੀ ਉਹਨਾਂ ਨੂੰ ਭੇਜਣੇ ਚਾਹੁੰਦੇ ਹੋ ਜਾਂ ਕੋਈ ਕੰਬਲ ਦੇ ਜ਼ਰੀਏ ਜਾਂ ਕੋਈ ਵੀ ਕਿਸੇ ਵੀ ਤਰੀਕੇ ਦੀ ਹੈਲਪ ਕਰਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਸੋ ਸ਼ੋਅ ਦੇ ਅਖੀਰ ਦੇ ਵਿੱਚ ਮੈਂ ਇੱਕ ਵਾਰ ਫਿਰ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਅਤੇ ਆਏ ਹੋਏ ਗੈਸਟ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਾਨਵਤਾ ਦੇ ਭਲੇ ਲਈ ਕਦਮ ਚੁੱਕਿਆ ਸੋ ਮੈਂ ਇਹੀ ਆਸ ਕਰਦਾ ਕਿ ਤੁਸੀਂ ਜ਼ਰੂਰ ਆਪਣਾ ਜੋ ਸਪੋਰਟ ਕਰੋਗੇ ਸੋ ਇਸੇ ਤਰੀਕੇ ਦੇ ਨਾਲ ਸਿੱਖ ਚੈਨਲ ਦੀ ਅਤੇ ਸਿੱਖ ਚੈਨਲ 8 ਦੀ ਸਪੋਰਟ ਕਰਦੇ ਰਿਹਾ ਕਰੋ ਸੋ ਸ਼ੋਅ ਦੇ ਅਖੀਰ ਦੇ ਵਿੱਚ ਫਤਿਹ ਸਾਂਝੀ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।